ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਵਾਹਿਗੁਰੂ ਸ੍ਰੀ ਜਪਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਕਾਲਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਵੀ ਸਚ ਨਾਨਕ ਹੋਸੀ ਵੀ ਸੱਚ ਸੋਚੇ ਸੋਚਨਾ ਹੋਵੀਆ ਜੇ ਸੋਚੇ ਲਖ ਵਾਰ ਚੁੱਪੇ ਚਪਨਾ ਹੋਵੀ ਜੇ ਲਾਇ ਰਹਾ ਲਵਤਾਰ ਓਖਿ ਭੁਖ ਨ ਉਤਰੀ ਜਿਬਨਾਂ ਪੁਰੀਆਂ ਪਾਰ ਸਿਆਹ ਸਹਣ ਪਾਲਖ ਹੋਏ ਦਾਇਕ ਨਾ ਚਾਲੇ ਨਾ ਲੈ ਕਿਵ ਸਚਿਆ ਰਹੋ ਵਿਆ ਕੁੜੇ ਟੁੱਟੇ ਪਾਲ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੇ ਹੋਵਨ ਆਕਾਰ ਹੁਕਮੇ ਨਾ ਕਿਹਾ ਜਾਈ ਹੁਕਮੇ ਹੋਵਨ ਜੀ ਹੁਕਮੇ ਮਿਲੇ ਵਡਿਆਈ ਹੁਕਮੇ ਉਤਮਨੀ ਚੋ ਹੁਕਮੇ ਲਿਖ ਦੁੱਖ ਸੁਖ ਪਾਇਆ ਇਕਨਾ ਹੁਕਮੇ ਬਖਸੀਸਾ ਇੱਕ ਹੁਕਮੀ ਸਦਾ ਪਵਾਈਆ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਨਾਨਕ ਹੁਕਮੇ ਜੇ 부জে ਤਾ ਹਮੇ ਕਹੇ ਨਾ ਕੋਇ ਗਾਵੇ ਕੋ ਤਾਂ ਹੋਵੇ ਕਿਸਤਾਂੜ ਗਾਵੇ ਕੋ ਤਾਂ ਜਾਣੇ ਨਿਸ਼ਾਨ ਗਾਵੇ ਕੋ ਗੁਣ ਵਡਿਆਈਆਂ ਚਾਰ ਗਾਵੇ ਕੋ ਬਿਆ ਵਿਖਮ ਵਿਚਾਰ ਗਾਵੇ ਕੋ ਸਾ ਜੇ ਕਰੇ ਦਨ ਖੇ ਗਾਵੇ ਗੋਜੀ ਲੈ ਫਿਰ ਦੇ ਗਾਵੇ ਕੋ ਜਾਪੇ ਦਿਸੇ ਦੂਰ ਗਾਵੇ ਗੋਵੇ ਖੇ ਹਾਦਰ ਰਹ ਦੂਰ ਕਦ ਨਾ ਕਥੀ ਨ ਆਵੇ ਤੋ ਟੋ ਕਥ ਕਥ ਕਥੀ ਕੋਟੀ ਕੋਟ ਦੇਂਦਾ ਦੇ ਲੈਂਦਾ ਥੱਕ ਪਾਏ ਜੁਗਾ ਜਗੰਤਰ ਖਾਈ ਕਾਹੇ ਹੁਕਮੇ ਹੁਕਮ ਚਲਾਏ ਰਾਹੋ ਨਾਨਕ ਵਿਗ ਸੇਵੇ ਪ੍ਰਵਾਹੋ साचा साहेब साच नाए पाख्या पोया पार आखे मंग है देह दे दात करे दारो फिर के आगे रखिया जित दिसे दरबार ਕਿ ਬੋਲਣ ਬੋਲੀਆ ਜਿਤ ਸੁਣੇ ਤਰੇ ਪਿਆਰ ਅਮਰਤ ਵੇੜਾ ਸਚ ਨਾਉ ਵਡਿਆਈ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰੋ ਨਾਨਕੇ ਵੈ ਜਾਣੀਐ ਸਭ ਆਪੇ ਸਚਿਆਰੋ ਤਾਪਿਆ ਨਾ ਜਾਏ ਕਿ ਤਾ ਨਾ ਹੋਏ ਆਪਿਆ ਆਪੇ ਨਰੰਜਨ ਸੋਏ ਜਿਨ ਸੇ ਵਾ ਤਨ ਪਾਇਆ ਮਾਨ ਨਾਨਕ ਆ ਬੀਆ ਗੁੜੀ ਨਿਧਾਨ ਗਾਵੀਐ ਸੁਣੀਐ ਮਨ ਰਖੀਐ ਪਾਉ ਦੁਖ ਪਰਹਰੇ ਸੁਕਰ ਲੈ ਜਾਏ ਗੁਰਮਖ ਨਾਦੰ ਗੁਰਮਖ ਵੇਦੰ ਗੁਰਮਖ ਰਹਾ ਸਮਾਈ ਗੁਰੂ ਈਸਰ ਗੁਰ ਗੋ ਰਖ ਬਰਮਾ ਗੁਰ ਪਾਰਬਤੀ ਮਾਈ ਜੇ ਹੋ ਜਾਣਾ ਆਖਾ ਨਹੀਂ कहना कथना जाई जा गुरा एक दे ब जा को जिया सो दा सोमै बसरे न जाई ਤੇਰਤ ਨਾਮਾ ਜੇ ਤਿਸ ਪਾਵਾ ਵਿਣ ਪਾਣੇ ਕੇ ਨਾਏ ਕਰੀ ਜਦਿ ਸਿਰਠੇ ਉਪਾਈ ਵੇਖੋ ਮਿਣ ਕਰਮਾ ਕੇ ਮਿਲਾ ਲਈ ਮਤ ਵਿੱਚ ਰਦਨ ਜਵਾਰ ਮਾਨਕ ਜੇ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇਬ ਜਾਈ ਸਭ ਨਾ ਜੀਆਂ ਗਾਇ ਕੋ ਦਾਤਾ ਸੋ ਮੈਂ ਬਿਸਰੇ ਨਾ ਜਾਈ ਜੇ ਜੁਗ ਚਾਰੇ ਆਰ ਜਾਂ ਹੋਰ ਦਸੁਣੀ ਹੋਏ ਨਵਾਂ ਖੰਡਾ ਵਿੱਚ ਜਾਣੀਆਂ ਨਾਲੇ ਚੱਲਿਆ ਸਭ ਕੋਏ ਚੰਗਾ ਨਾ ਰਖਾਇ ਕੈ ਜਸ ਕੀਰਤੇ ਜਗ ਲੇ ਜੇ ਕਿਸ ਨਦਰ ਨਾ ਆਵੇ ਬਾਤ ਨਾ ਪੂਛੇ ਕੇ ਕੀ ਤਯੰਦਰੇ ਕੀ ਟੂ ਕਰਾ ਦੋਸੀ ਦੋਸਤ ਰੇ ਨਾਨਕ ਨਿਰਗੁਣੇ ਗੁਣ ਕਰਾ ਗੁਣਵੰਤ ਆ ਗੁਣ ਦੇ ਤਿਹ ਕੋਈ ਨਾ ਸੁਜੀ ਜੇ तिस ਗੁਣ ਕੋਈ ਕਰੇ ਸੁਣੀਏ ਸਿੱਧ ਪੀਰ ਸੁਰੇਨਾਥ ਸੁਣੀਏ ਤਰਤ ਤਵਲੇ ਅਗਾ ਸੁਣੀਆ ਦੀਪ ਲੋਪ ਤਾਰ ਸੁਣਿਆ ਪੋਹਿਨਾ ਸਕਕਲੋ ਨਾਨਕ ਭਗ ਦਾ ਸਦਾ ਵੇਗਾ ਸੁਣਿਆ ਦੁਖ ਪਾਪ ਕਾਰਨਾਸ ਸੁਣਿਆ ਈਸ਼ੁਰ ਬਰਮੈੰਦ ਸੁਣਿਆ ਮੁਖ ਸੁਲਾਣ ਮੰਦ ਸੁਣਿਆ ਜੋਗ ਜੁਗਤੇ ਤਿਨ ਭੇਦ ਸੁਣਿਆ ਸਾਥ ਸਿਮਰਤਿ ਭੇਦ ਨਾਨਕ ਪਗਦਾ ਸਦਾ ਵਿਗਾ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ 86 ਕਾ ਈਸ਼ਾਨ ਸੁਣਿਆ ਪੜ ਪੜ ਪਾਵਹਿ ਮਾਨ ਸੁਣਿਆ ਲਾਗਾ ਸਹਜ ਗਿਆਨ ਨਾਨਕ ਭਗਤਾ ਸਦਾ ਬਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਰਾ ਗੁਨਾ ਕੇਗਾ ਸੁਣਿਆ ਸੇਖ ਪੀਰ ਬਾਤ ਸਾ ਸੁਣਿਆ ਅੰਦੇ ਪਾਵੇ ਰਾਹੋ ਸੁਣਿਆ ਤੋਏ ਅਸਗਾਹੋ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾਰਨਾਸ ਮਨਨੇ ਕੀ ਗਤ ਕਹੀ ਨ ਜਾਏ ਜੇ ਕੋ ਕਹ ਪਿਛੇ ਪਸ਼ੂ ਤਾਇ ਕਾਗਜ਼ ਤੇ ਕਲਮ ਨਾਲ ਲਿਖਣ ਹਾਰੋ ਮਨ ਨੇ ਕਬ ਕਰਨ ਵਿਚਾਰੋ ਆਸਨਾਮ ਨਰੰਜਨ ਹੋਏ ਜੇ ਕੋ ਮਨ ਜੜੇ ਮਨ ਕੋਏ मने सुर होए मत मने बुद्ध मने सगल पवन की सुद मने मो चोटा ना खाए मने जम के साथ न जाए ऐसा नाम निरंजन होए जेको मने जाने मन कोए ਮੰਨੇ ਮਾਰ ਗਿਟਾ ਨਾ ਪਾਏ ਮੰਨੇ ਬਦਸੋ ਪ੍ਰਗਟ ਜਾਏ ਮੰਨੇ ਮਗਨਾ ਚਲ ਪੰਤ ਮੰਨੇ ਧਰਮ ਸੇਤੀ ਸੰਬੰਧ ਅਸ ਨਾਮ ਨਰੰજન ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਪਾਵੇ ਮੁਕਤਵਾਰ ਮੰਨੇ ਪਰਵਾਰੇ ਸੁਦਾ ਮਨੇ ਤਰੇ ਤਾਰੇ ਗੁਰ ਸਿੱਖ ਮਨੇ ਨਾਨਕ ਪਾਵੇ ਨਾ ਪਿਕ ਐਸਾ ਨਾਮ ਨਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਪੰਜ ਪਰਵਾਨ ਪੰਜ ਪ੍ਰਦਾਨ ਪੰਜ ਪਾਵੇ ਦਰਗੇ ਮਾਨ ਪੰਜ ਸੋਹੇ ਦਰ ਰਜ਼ਾਨ ਪੰਚੋ ਪੰਚਾ ਕਾ ਗੁਰੇ ਕੋ ਧਿਆਨ ਜੇ ਕੋ ਕਹੇ ਕਰੇ ਵਿਚਾਰੋ ਕਰਦੇ ਕੇ ਕਰਨੇ ਨਹੀਂ ਸਮਾਰ ਤੌਲ ਧਰਮ ਦਾ ਆ ਕਾਪੂਤ ਸੰਤੋਖਤਾਪ ਰੱਖਿਆ ਜਨ ਸੂਤ ਜੇ ਕੋ 부জে ਹੋਵੇ ਸਚਿਆਰ ਤਬ ਲੈ ਉਪਰ ਕੇਤਾ ਪਾਰੋ ਤਰਤੀ ਹੋਰ ਪਰੇ ਹੋਰ ਹੋਰ ਤੇਜ ਦੇ ਬਾਰ ਉੱਲੇ ਕਵਣ ਜੋਰ ਜੀ ਜਨ ਜੀ ਜਾਤ ਰੰਗਾ ਕੇ ਨਾਮ ਸਭ ਨਾ ਲਿਖਿਆ ਉੜੀ ਕਲਾਮ ਇਹੋ ਲਿਖਾ ਲਿਖ ਜਾਣੇ ਕੋਇਲੇ ਕਾ ਲਿਖਿਆ ਕੀਤਾ ਹੋਏ ਕੀਤਾ ਤਾਂ ਸਲਾਹੋ ਰੂਪ ਕੀ ਦੀਦਾਂਤ ਜਾਣੇ ਕੌਣ ਨੂੰ ਤ ਕੀ ਦਬਸਾਓ ਏ ਕੱਕਵਾਓ ਤਿਸ ਦੇ ਹੋਏ ਲਖ ਦਰਿਆਓ ਕੁਦਰਤ ਕਮਣ ਕਾ ਵਿਚਾਰ ਵਾਰਿਆ ਨਾ ਜਾਵਾ ਇੱਕ ਵਾਰ ਜੋ ਦੁੱਧ ਭਾਵੇ ਸਾਈ ਪਲਿਕਾ ਤੂੰ ਸਦਾ ਸਲਾਮਤ ਨਰੰਕਾਰ ਅਸੰਖ ਜਪ ਸੰਖ ਭਾ ਅਸੰਖ ਪੂਜਾ ਸੰਖ ਤਪ ਤੋ ਸੰਗਰੰਥ ਮੁਖੇ ਵੇਦ ਪਾਠ ਸੰਖ ਜੋਗ ਮਨੇ ਰਹੇ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਸੰਖ ਸਤਿਆ ਸੰਖ ਦਾਤਾਰ ਸੰਖ ਸੂਰਮੋ ਪਖਸਾਰ ਅਸੰਖ ਮੋਨ ਲੈ ਲਾਇ ਤਾਰ ਕੁਦਰਤ ਕਵਣ ਕਹਾ ਵਿਚਾਰ ਵਾਰਿਆਂ ਨਾ ਜਾਵਾ ਇੱਕ ਵਾਰ ਜੋ ਦੁਦ ਪਾਵੇ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਮੂਰਖ ਅੰਧਕੋਰ ਸੰਖ ਚੋਰ ਹਰਾਮ ਕੋ ਰ ਸੰਖਮਰ ਕਰੇ ਜਾਏ ਜੋਰ ਸ असं गल माहे असंख पापी पाप करे जाए असं रे कूड़े फिराए असंख मलेश मल पाक खाए असंख निंदक सिर करे पार नानक नीच कहे विचारो ਵਾਰਿਆ ਨਾ ਜਮਾ ਇੱਕ ਵਾਰ ਜੋਤੁ ਤਪਾਵੈ ਸਾਈ ਪਲੀਕਾਰ ਤੂੰ ਸਦਾ ਸਲਾਮਤ ਨਰੰਕਾਰ ਅਸੰਖ ਨਾਵ ਸੰਖਤਾਵ ਅਗਮ ਗਮ ਅਸੰਖ ਲੋ ਸੰਕਹਿ ਸਿਰੇ ਪਾਰ ਹੋਏ ਅਖਰੀ ਨਾ ਅਖਰੀ ਸਲਾਖ ਰ ਗਿਆਨ ਗੀਤ ਗੁਣਗਾ ਅਖਰੀ ਲਿਖਣ ਬੋਲਣ ਬਾਣੀ ਅਖਰਾਂ ਸਰੇ ਸੰਜੋਗ ਵਿਖਾਣੇ ਜਿਨੇ ਲਿਖੇ ਦਸੇ ਸਰਣਾਈ ਜੇ ਪਰਮਾਵੇ ਤਦ ਬਾਏ ਜੇ ਤਾਂ ਕੀ ਤਾਂ ਤੇ ਤਾਣਾ ਹੋ ਵਿਣ ਨਾਮੇ ਨਹੀਂ ਕੋਤਾਉ ਕੁਦਰਤ ਕਮਣ ਕਾ ਵਿਚਾਰ ਵਾਰਿਆ ਨਾ ਜਾਵਾ ਇੱਕ ਵਾਰ ਜੋ ਦੁੱਧ ਪਾਵੇ ਸਾਈ ਪਲੀਕਾਰ ਤੂੰ ਸਦਾ ਸਲਾਮਤ ਨਰੰਕਾਰ ਪਰਿਆਤ ਪਰ ਤਨ ਦੇ ਪਾਣੀ ਤੋਦੇ ਉਦਰ ਸਕੇ ਮੂਤ ਪਲੀਤੀ ਕੱਪੜ ਹੋਏ ਦੇ ਸਾਬਣ ਲਾਈਏ ਉ ਧੋਏ ਪਰ ਇਹ ਮਤ ਪਾਪਾਂ ਕੇ ਸੰਗ ਉਹ ਤੋਂ ਬਿਨਾਵੇ ਕਾ ਰੰਗੇ ਪੁਨੀ ਪਾਪੀ ਆਖੜਨਾ ਹੈ ਕਰ ਕਰ ਕਰਣਾ ਲਿਖ ਲੈ ਜਾਓ ਆਪੇ ਵੀ ਜੇ ਆਪੇ ਖਾਓ ਨਾਨਕ ਹੁਕਮੀ ਆਵੋ ਜਾਓ ਤਿਰ ਦਪਦਾ ਆ ਦਤਦਾਨ ਜੇ ਕੋ ਭਾਵੈ ਤਿਲਕਾ ਮਾਰ ਸੁਣਿਆ ਮਨਿਆ ਮਨੇ ਕੀਤਾ ਭਾਉ ਅੰਦਰ ਗੱਤ ਤਿਰਦ ਮਲਨਾਓ ਸਭ ਗੁਣ ਤੇਰੇ ਮੈਂ ਨਹੀਂ ਕੋਏ ਵਿਣ ਗੁਣ ਕੀਤੇ ਭਗਤ ਨਾ ਓਏ ਸਵਾਦ ਬਾਣੀ ਬਰਮਾਓ ਸਦ ਸੋਣ ਸਦਾ ਮਨ ਚਾਓ ਕੌਣ ਸੋ ਵੇਲਾ ਵਕਤ ਕਵਣ ਕਵਣ ਦਿੱਤ ਕਵਣ ਵਾਰ ਕਵਣ ਸਰੁੱਤੀ ਮੈਂ ਕਵਣ ਜਿਤ ਹੋ ਆਇਆ ਕਾਰੋ ਵੇਲਾ ਪਾਇਆ ਪੰਡਤੀ ਜੇ ਹੋ ਵੈਲੇ ਖੋ ਪੁਰਾਣੋ ਵਕਤ ਨਾ ਪਾਇਓ ਕਾਧੀਆਂ ਜੇ ਲਿਖਨ ਲੇਖ ਕਰਾਣ ਤਿਤਵਾਰ ਨਾ ਜੋਗੀ ਜਾਣ ਰਤਮਾਹੇ ਨਾ ਕੋਈ ਜਾਂ ਕਰਦਾ ਸ੍ਰੀ ਟੀ ਕੋ ਸਾਜਾ ਆਪੇ ਜਾਣ ਸੋਈ ਕਿਉ ਕਰੇ ਆਕਾ ਕੇ ਸਲਾਈ ਕਿਉਂ ਵਰਣੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਖਾ ਇੱਕ ਦੂਏ ਇੱਕ ਸਿਆਣਾ ਵੱਡਾ ਸਭ ਵੱਡੀ ਨਹੀਂ ਕੀਤਾ ਜਾਂ ਕਾ ਹੋਵੇ ਨਾਨਕ ਜੇ ਕੋ ਆਪੋ ਜਾਣਾ ਅੱਗੇ ਗਿਆ ਨਾ ਸੋਆ ਬਦਲਾ ਬਦਲ ਲਗਿਆ ਗਾਸ ਅਗਾਸ ਉੜ ਕੋੜ ਕਪਾਲੇ ਧਕੇ ਵੇਦ ਕਹਨੇ ਗਵਾਤ ਸੋ ਸੋ ਧਰ ਕਨ ਕਤੇ ਬਾ ਅਸਲ ਇੱਕੋ ਦਾਤੋ ਲਿਖਾ ਹੋਏ ਤਾਂ ਲਖਿਆ ਲਿਖੇ ਹੋਏ ਬਿਨਾ ਸੋ ਨਾਨਕ ਵੱਡਾ ਏ ਆਖੀਆ ਆਪੇ ਜਾਣ ਆਪੋ ਸੋਲਹੀ ਸੋਲਹੇ ਐਦੀ ਸੁਰਤ ਨਾ ਪਾਈਆ ਨਦੀਆਂ ਤੇ ਵਾ ਪਾਵੇ ਸਮੁੰਦਰ ਨਾ ਜਾਣਿਆ ਸੰਵੰਦ ਸਾ ਸੁਲਤਾਨ ਗਿਰਹਾ ਜੇਤੀ ਮਾਲ ਤਨ ਕੀੜੀ ਦਿਲ ਨਾ ਹੋਵਨੀ ਜੇ ਤਿਸ ਮਨਹੋ ਨਾ ਵਿਸਰੇ ਅੰਤ ਨਾ ਸਿਫਤੀ ਕਰਨ ਅੰਤ ਅੰਤ ਨਾ ਕਰਨੇ ਦੇਣ ਅੰਤ ਅੰਤ ਨਾ ਵੇਖਣ ਸੁਣਨਾ ਅੰਤ ਅੰਤ ਨਾ ਜਾਪੇ ਕਿਆ ਮਨਮੰਤ ਅੰਤ ਨਾ ਜਾਪੇ ਕੀਤਾ ਆਕਾਰ ਅੰਤ ਨਾ ਜਾਪੇ ਪਾਰ ਆਵਾਰ ਅੰਤ ਨਾ ਕਰਨੇ ਕਿਤੇ ਬਿੱਲਾ ਹੈ ਤਾਂ ਕੰਤ ਨਾ ਪਾਇਆ ਜਾਏ ਇਹੋ ਅੰਤ ਨਾ ਜਾਣੇ ਕੋਈ ਬਹੁਤਾ ਕਈਆ ਬਹੁਤਾ ਓਏ ਵੱਡਾ ਸਾਹਿਬ ਉੱਚਾਤਾ ਉੱਚੇ ਉੱਪਰੇ ਉਚਾਨਾਓ ਇਹ ਵੜੇ ਉਚਾਹ ਵੈ ਕੋਈ ਤੁਸੀਂ ਉਝੇ ਕੋ ਜਾਣੈ ਸੋਏ ਜੇ ਵੜਿਆ ਜਾਣ ਆਪ ਆਪ ਨਾਨਕ ਨਦਰੀ ਕਰਮੀ ਦਾਦ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਦਿਲ ਨਾ ਧਮਾਏ ਕਿਤੇ ਮੰਗੇ ਜੋਦਿਆ ਪਾਰ ਕਿਤੇ ਆਗੜਦ ਨਹੀਂ ਵਿਚਾਰ ਇਹ ਦੇਖ ਬੇ ਟੁੱਟੇ ਵਕਾਰ ਕੇ ਦਿਲ ਲਾ ਮੁਕਰ ਪਾਏ ਕਿਤੇ ਮੁਰਖਾਈ ਖਾਏ ਕਿਤੇ ਆ ਦੂਖ ਭੂਖ ਸਦਮਾ ਇਹ ਪੈਦਾ ਤੇ ਤੇਰੀ ਦਾਤਾਰ ਬੰਦੀ ਖਲਾਸੀ ਪਾੜੇ ਹੋਏ ਉਹ ਰਗਨਾ ਸਕੇ ਕੋਈ ਜੇ ਕੋ ਖੋਇ ਇੱਕ ਆਖਣ ਪਾਏ ਉਹ ਜਾਣੇ ਜੀਤਿਆਂ ਮੋਇ ਕਾਏ ਆਪੇ ਜਾਣੇ ਆਪੇ ਦੇ ਆਖੇ ਸੇ ਪੇਗੇ ਕੇ ਜਿਸਨੋ ਬਖਸੇ ਸਿਫਤ ਸਲਾ ਨਾਨਕ ਪਾਦਸ਼ਾਹੀ ਪਾਦਸ਼ਾਹੋ ਅਮੁੱਲ ਗੁਣ ਮੁੱਲ ਵਪਾਰ ਮੁੱਲ ਵਪਾਰੀਆ ਮੁੱਲ ਪੰਡਾਰ ਅਮੁੱਲਾ ਆਵੇ ਮੁੱਲਾ ਲੈ ਜਾਏ ਮੁੱਲਾ ਪਾਏ ਮੁੱਲਾ ਸਮਾਏ ਅਮੁੱਲ ਧਰਮ ਮੁੱਲ ਦੀ ਬਾਣ ਮੁੱਲ ਤਲ ਮੁੱਲ ਪਰਮਾਣ ਮੁੱਲ ਬਖਸ਼ੀਸ ਮੁੱਲ ਨਿਸ਼ਾਨ ਆ ਮੋਲਕ ਕਰਮ ਮੋਲ ਪ੍ਰਮਾਨ ਅਮਲੋ ਮੋਲ ਆਖਿਆ ਨਾ ਜਾਏ ਆਖ ਅਖ ਰਹੇ ਲਵਲਾਏ ਆਖੇ वेद पाठ ਪੁਰਾਣ ਆਖੇ ਪੜੇ ਕਰੇ ਵਕਿਆਣ ਆਖੇ ਬਰਮੇ ਆਕੇ ਅੰਦਰ ਆਖੇ ਗੋਪੀ ਦੇ ਗੋਬਿੰਦ ਅਕੇ ਜ਼ਰਾ ਕੇ ਸੇ ਦਿਆ ਕੇ ਕਹਤੇ ਕੀਤੇ ਬੁੱਧ ਆਖੇ ਦਨਵ ਆਖੇ ਦੇਵ ਆਖੇ ਸੁਰ ਨਰਮਨ ਜਨ ਸੇਵ ਕੇ ਦੇ ਆਕੇ ਆਖਣ ਪਾਏ ਕਿਤੇ ਕਾਕਾ ਉਠੋ ਠੋ ਜਾਏ ਇਤੇ ਕੀਤੇ ਹੋਰ ਕਰੇ ਦਾ ਕਾ ਤਾਖ ਨਾ ਸਕੇ ਕਈ ਕੇ ਜੇ ਵੜ ਪਾਵੇ ਤੇ ਵਢੋਏ ਨਾਨਕ ਜਾਣਿਆ ਸਾਚਾ ਸੋਏ ਜੇ ਕੋ ਅਖ ਬੋਲ ਵਿਗਾੜੋ ਤਾਂ ਲਿਖਿਆ ਸਿਰੇ ਗਵਾਰ ਰਗਵਾਰੋ ਸੋ ਦਰ ਕੇ ਹਾਸੋ ਕਰ ਕੇ ਹਾ ਜਿਤ ਬਾ ਸਰਬ ਜਮਲ ਵਾਜ ਨਾਦ ਨੇਕ ਅਸ਼ੰਕਾ ਕੇ ਦੇਵਾਂ ਮਣਾਰੇ ਕੇ ਤੇਰਾਗ ਪਰਿ ਸੋ ਕਹੀ ਅਨਾ ਕੇ ਦੇ ਗਾਵਣ ਹਾਰੇ ਗਾਵੇ ਤੁਨੋ ਪਉਣ ਪਣੀ ਵਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵੇ ਚਿਤ ਗੁਬਦ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ ਗਾਵੇ ਸਰਬ੍ਰਮਾ ਦੇਵੀ ਸੋਹਣੇ ਸਦਾ ਸਵਾਰੇ ਗਾਵੇਂ ਦਿਨ ਦਰਾਸਣ ਬੈਠਾ ਦੇਵਧਿਆਨ ਦਰ ਨਾਲੇ ਗਾਵੇ ਸਿੱਧ ਸਮਾਦੀ ਅੰਦਰ ਗਾਮਨੇ ਜ਼ਾਦ ਵਿਚਾਰੇ ਗਾਮਨਾ ਜਦੀ ਸਦੀ ਸੰਤੋਖੀ ਗਾਵੇ ਵੀਰ ਕਰਾਰੇ ਗਾਮਨੇ ਪੰਡਤ ਪੜਨੇ ਰਖ ਸਰ ਜੁਗ ਜੁਗ ਵਿਦਾਨ ਨਾਲੇ ਗਾਵੇ ਮੋਹਣਿਆ ਮਨਮੋਹਨ ਸੁਰਗਾ ਮਸ਼ ਪਿਆਲੇ ਗਾਮਨੇ ਰਤਨ ਆਪਾਏ ਤੇਰੇ 86 ਤੀਰ ਦੇ ਨਾਲੇ ਗਾਵੇ ਜੋਧ ਮਹਾਬਲ ਸੂਰਾ ਗਾਵੇ ਖਾਣੀ ਚਾਰੇ ਗਾਵੇ ਘੰਡ ਮੰਡਲਵਰ ਪੰਡਾ ਕਰ-ਕਰ ਰੱਖੇ ਧਾਰੇ ਸੇਈ ਦੁੱਧਨੋ ਗਾਵੇ ਜੋ ਦੁਦ ਭਾਵਨੇ ਰੱਦੇ ਤੇਰੇ ਭਗਤ ਦਰਸਾਲੇ ਹੋਰ ਕੇਤੇ ਗਾਵਨੇ ਸੇ ਮੈਂ ਚਿਤ ਨਾ ਆਵਨਾ ਨਾਨਕਿਆ ਵਿਚਾਰੇ ਸੋਈ ਸੋਈ ਜ਼ਦਾ ਸੱਚ ਸਾਹਿਬ ਸੱਚ ਆਜ਼ਾਦ ਚੀਨਾਈ ਅਭੀ ਹੋਸੀ ਜਾਇਨਾ ਜਾਸੀ ਰਜਨਾ ਜਿਨੇ ਰਚਾਈ ਰੰਗੇ ਰੰਗੀ ਬਾਦੀ ਕਰ ਕਰ ਜਿਨਸੀ ਮਾਇਆ ਜਿਨੇ ਉਪਾਈ ਕਰ ਕਰ ਵੇਖਿਆ ਕਿਦਾ ਆਪਣਾ ਜਿਸ ਦਿਸ ਦੀ ਬੜਿਆਈ ਜੋ ਤਿਸ ਭਾਵੇ ਸੋਈ ਕਰਸੀ ਉਗਮ ਨਾ ਕਰਨਾ ਜਾਈ ਸੋ ਪਾਦ ਜਾਉ ਜ਼ਾਬਤ ਸਾਹਿਬ ਨਾਨਕ ਰਹਿਣ ਰਜਾਈ ਮੁੰਦਾ ਸੰਤੋਖ ਸ਼ਰਮ ਪਤ ਚੋਲੀ ਧਿਆਨ ਕੀ ਕਰੇ ਬਪੂ ਦੇ ਗਿੰਦਾ ਕਾਲ ਕੁਵਾਰੀ ਕਾਇਆ ਯੁਗਤ ਦੰਡਾ ਪਰ ਦੀਦ ਆਈ ਬੰਦੀ ਸਗਲ ਜਮਾਦੀ ਮਨ ਜੀ ਦੇ ਜਗ ਜੀਤ ਆਦੇਸ਼ ਦੇ ਆਦੇਸ਼ ਆਦ ਨੀਲ ਨਾਦ ਅਨਹਦੇ ਜੁਗ ਜੁਗ ਏਕ ਵੇਸ ਪਗਤ ਗਿਆਨ ਦਇਆ ਭੰਡਾਰਨਾ ਕਟ ਕਟ ਵਾਜੇ ਨਾਦ ਆਪਨਾਥ ਨਾਦੀ ਸਭ ਜਾਗੀ ਹਰਿ ਦੇਸ ਦੇਵਰਾ ਸਾਦ ਸੰਯੋਗ ਵਿਜੋਗ ਦੋਏ ਕਾਰ ਚਲਾਵੇ ਲੇਖ ਆਵੇ ਬਾਗ ਅਦੇਸ ਦੇਸ ਆਦ ਨੀਲ ਨਾਦ ਅਨਹਤਾ ਜੁਗ ਜੁਗ ਕੋ ਵੇ ਜੋ ਕਮਾਈ ਜੁਗ ਤੇ ਵਾਈ ਦਿਨ ਚਲੇ ਪਰਵਾਨ ਇੱਕ ਸੰਸਾਰੀ ਇੱਕ ਪੰਡਾਰੀ ਇੱਕ ਲਾਏ ਦੀ ਬਾਣ ਜਿਸ ਦੇ ਸਭਾ ਵੇ ਤਿਵੇਂ ਚਲਾਵੇ ਜਿਵੇਂ ਬਰਮਾਣ ਓ ਵੇਖੇ ਉਹਨਾਂ ਨਦਰ ਨਾ ਆਵੇ ਬਹੁਤਾ ਬਿਦਾੜੋ ਆਦੇਸ਼ ਦੇ ਦੇਸ਼ ਆਦਨੀਲ ਨਾ ਦੇਨ ਤੇ ਜੁਗ ਜੁਗੇ ਇੱਕ ਹੋ ਵੇਸ ਹਸਣ ਲੋਏ ਲੋਏ ਬੰਡਾਰੋ ਜੁਗ ਛਪਾਇਆ ਸੋਇ ਕਾ ਵਾਰ ਕਰ ਕਰ ਵੇਗੇ ਸਿਰ ਜੜਾਰ ਨਾਨਕ ਸਾਚੇ ਕੀ ਸਾਚੀ ਕਾਰ ਆਦੇਸ਼ ਦੇ ਆਦੇਸ਼ ਆਦ ਨੀਲ ਨਾਦਨ ਹਤਾ ਜੁਗ ਜੁਗ ਇੱਕੋ ਵੇਸ ਇੱਕ ਦੂਜੀ ਬੋਲ ਲਖ ਹੋਏ ਲਖ ਹੋਏ ਲਖ ਵੀਸ ਲਗ ਲਗ ਗੜਾ ਆਖਿਆ ਇੱਕੋ ਨਾਮ ਜਗਦੀਸ਼ ਏ ਦੁਰਾਹੇ ਬਦ ਪਵੜੀਆ ਚੜੀਆ ਓਏ ਅਕੀਜ਼ ਸੁਣੇ ਗੱਲਾਂ ਆਕਾਸ਼ ਕੀ ਕੀ ਟਾਇਰੀਜ਼ ਨਾਨਕ ਨਦਰੀ ਪਾਈਆ ਕੂੜੀ ਕੂੜਾ ਟੀਸ ਆਖਣ ਜੋਰ ਚੂ ਬੇ ਨਾ ਜੋਰ ਯੋਰ ਨਾ ਮੰਗਣ ਦੇ ਨਾ ਯੋਰ ਯੋਰ ਨਾ ਜੀਵਣ ਮਰਨਾ ਯੋਰ ਜੋਰ ਨਾ ਰਾਜ ਮਲ ਮਨ ਜ਼ੋਰ ਜੋਰ ਨਾ ਸਰਦੀ ਗਿਆਨ ਵਿਚਾਰੇ ਜੋਰ ਨਾ ਜੁਗਤੀ ਛੂਟੇ ਸੰਸਾਰ ਜਿਸ ਹੱਥ ਜੋਰ ਕਰ ਵਖੇ ਜ਼ੋਏ ਨਾਨਕ ਉਤਮ ਨੀਚ ਨਾ ਕੋਈ ਰਾਤੀ ਰੁਤੀ ਦਿਦੀਵਾਰ ਪਵਨ ਪਾਣੀ ਅਗਨੀ ਪਥਾਰ ਤਿਸ ਵਿੱਚ ਦਰਦੀ ਦਾਬ ਰਖੀ ਧਰਮ ਜ਼ਾਲ ਤਿਸ ਵਿੱਚ ਜੀ ਜੁਗਤ ਕੇ ਰੰਗ ਤਨ ਗਾ ਨਾਮ ਨਿਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸਚਾ ਆਪੇ ਸਚਾ ਦਰਬਾਰ ਤੇ ਦੇ ਸੋਨ ਪੰਚ ਪਰਮਾਣ ਨਦਰੀ ਕਰਮੀ ਪਵੈ ਨਿਸ਼ਾਨ ਕਜਬ ਗਾਇ ਉਹ ਦੇ ਪਾਏ ਨਾਨਕ ਗਏ ਆ ਜਾਪੇ ਜਾਏ ਧਰਮ ਕਾੰਡ ਗਾਏ ਉਹ ਧਰਮ ਗਿਆਨ ਕੰਡ ਕਾ ਆਖੋ ਕਰਮ ਕਿਤੇ ਪਉਣ ਪਣੀ ਵੈ ਸੰਤਰ ਕਿਤੇ ਗਾਨ ਮਹੇਸ਼ ਕਿਹਦੇ ਬਰਮੇ ਘਾੜ ਤੇ ਘੜੀਆ ਰੂਪ ਰੰਗ ਕੇ ਵੇਸ ਕਿਧੀਆਂ ਕਰਮ ਭੂਮੀ ਮੇਰ ਕੇਦੇ ਕਿਦੇ ਦੂਬ ਦੇਸ਼ ਕਿਦੇ ਚੰਦ ਸੂਰ ਕੇਦੇ ਕਿਦੇ ਮੰਡਲ ਦੇਸ ਕਿਦੇ ਸਿੱਧ ਬੁੱਧ ਨਾਤ ਕਿਦੇ ਕਿਦੇ ਦੇਵੀ ਵੇਸ ਕਿਹਦੇ ਦੇਵਦਾਨ ਮੁਨ ਕੇ ਤੇ ਕਿਦੇ ਰਦਨਾ ਸੰਬੰਧ ਕਿਧੀਆਂ ਖਾਣੀ ਕਿਧੀਆਂ ਬਾਣੀ ਕੇਤੇ ਬਾਦ ਨਰੰਦ ਕਿਧੀਆਂ ਸੁਰਤੀ ਸੇਵ ਕੇਤੇ ਨਾਨਕ ਅੰਤ ਨਾ ਅੰਤ ਗਿਆਨ ਖੰਡ ਮੇ ਗਿਆਨ ਪਰਜੰਡ ਤੇ ਦੇ ਨਾਦ ਬਿਨੋਦ ਕੋੜੇ ਆਨੰਦ ਸ਼ਰਮਕੰਡ ਕੀ ਬਾਣੀ ਰੂਪ ਤੇ ਦੇ ਗਾੜ ਦੇ ਘੜੀਏ ਬਾਦ ਅਨੂਬ ਤਾਂ ਕਿਆਂ ਗਲਾ ਕਦੀਆਂ ਨਾ ਜਾਏ ਜੇ ਗੋ ਗਹਿਬਿਸ਼ੇ ਬਸਦਾਏ ਤੇ ਦੇ ਘੜੀਆ ਸੁਰਦ ਮਦ ਮਨ ਬੁੱਧ ਤੇ ਤੇ ਘੜਿਆ ਸੁਰਾਂ ਸਿਧਾਂ ਕੀ ਸੁਧ ਕਰਮਖੰਡ ਕੀ ਬਾਣੀ ਜੋਰ ਦਿੱਤੇ ਹੋਰ ਨਾ ਕੋਈ ਹੋਰ ਤੇ ਤੇ ਜੋਦ ਮਹਾ ਬਲਸੂਰ ਦਿਨ ਮੇਂ RAM ਰਹਾ ਭਰਪੂਰ ਤੇ ਤੇ ਸੀਧੋ ਸਿਦਾ ਮਹਿਮਾ ਮਾਹੇ ਤਾਂ ਕਿ ਰੂਪ ਨਕਦ ਨੇ ਜਾਏ ਨਾ ਮਰੇ ਨਾ ਡਗ ਜਾਏ ਜਿਨ ਕੇ RAM ਵਸ ਮਨ ਮਾਹੇ ਜਿਦ ਦੇ ਭਗਤ ਵਸ ਕੇ ਲੋ ਕਰੇ ਅਨੰਦ ਸਦਾ ਸੱਚਾ ਮਨ ਸੋਏ ਸੱਚਖੰਡ ਵਸੇ ਨਰੰਕਾਰ ਕਰ ਕਰ ਵੇ ਕੇ ਨਦਰ ਨਿਆਲ ਤੇ ਤੇਖੰਡ ਮੰਡਲ ਵਰ ਬੰਡ ਜੇ ਕੋ ਕਥੇ ਦਾ ਅੰਦ ਨਾ ਅੰਦ ਤੇ ਦੇ ਲੋ ਲੋ ਆਗਾਰ ਜਿਵ ਜਿਵ ਹੁਕਮ ਤੇ ਵੇ ਤਵਕਾਰ ਵੇਖੇ ਵਿਗਜ਼ ਕਰੇ ਵਿਚਾਰੁ ਨਾਨਕ ਤਨਾ ਕਰਾਸਾਰੋ ਜਦ ਬਹਾਰ ਦੀਰਜ ਸੰਯਾਰ ਅਰੁਣੇ ਮਦ ਵੇਦ ਹਤਿਆਰ ਪੌਖਲਾ ਅਗਨੇ ਦਬਦਾਓ ਪਾਂਡਾ ਭਉ ਅਮਰ ਦਿੱਦ ਢਾਲ ਕੜੀਆ ਸ਼ਬਦ ਸੱਚੀ ਟਕਸਾਲ ਜਿੰਨ ਕੋ ਨਦਰ ਕਰਮ ਦਿਨ ਕਾਰ ਨਾਨਕ ਨਦਰੀ ਨਦਰ ਨਹਾਲ ਸਲੋਕ ਪਵਣ ਗੁਰੂ ਪਾਣੀ ਪਿਤਾ ਮਾਤਾ ਮਾਤਾ ਦਰਦ ਮਾਤ ਦਿਵਸ ਰਾਤ ਦੋਇ ਦਾਈ ਦਾਇਆ ਕਿਲੇ ਸਗਲ ਜਗਤ ਚੰਗੀਆਂ ਬੁਰਾਈਆਂ ਵਾਚੇ ਧਰਮ ਹਦੂਰੇ ਕਰਮੀ ਆਪੋ ਆਪਣੀ ਕਿਆ ਨੇੜੇ ਕਿਆ ਦੂਰ ਜਿਨੇ ਨਾਮ ਦਿਆ ਆ ਗਏ ਮਸ਼ਕਤ ਗਾਲ ਨਾਨਕ ਦੇ ਮਖੇ ਉਜਲੇ ਕਿਦੀ ਛਟੀ ਨਾਲ ਪਵਣ ਗੁਰੂ ਪਾਣੀ ਪਿਤਾ ਮਾਤਾ ਤਰਦ ਮੱਤ ਦਿਵਸ ਰਾਤ ਦੁਇ ਦਾਈ ਦਾਇਆ ਕੈਲੇ ਜ਼ਗਲ ਜਗਤ ਚੰਗਿਆ ਆਂ ਬਰਿਆ ਆਂ ਵਾਚੇ ਧਰਮ ਹਦੂਰਾ ਕਰਮੀ ਆਪੋ ਆਪਣੀ ਕਿਆ ਨੇੜੇ ਕਿਆ ਦੂਰ ਜਿਨੀ ਨਾਮ ਦਿਆਇ ਗਏ ਮਸ਼ਕਤ ਗਾਲ ਨਾਨਕ ਦੇ ਮੁਖ ਉਜਲੇ ਕਿਤੇ ਛੁਟ ਨਾ ਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰ ਗੁਰੂ ਨਾਨਕ ਧੰ ਗੁਰੂ ਨਾਨਕ ਧੰ ਗੁਰੂ ਨਾਨਕ ਧੰ